हां जी सत श्री अकाल जी सारे नूं ते लो जी स्वागत है जी अपनी एक होर वीडियो दे विच। अज मैं सवेर दा ना उंजी बस भी मूड जा नहीं सीगा व्लॉग बनाउंदा, मैं कहा की बनावांगे, बोर हो गया घरे बैठे होया है, कोई काम भी अज नहीं सी करना, बस माड़ा मोटा काम सीगा प्रीत दा, उंदी होका कलाउणी सी, लाती है फिनिशिंग देनी सी एंड वाली, वो हो गया काम ठीक है। उस तो इलावा पहला मेरी सलाह है ट्राली दी जिहड़ी थर्ड पार्ट लियावांगे आपां होर अपग्रेड कर देंगे, पर मैं वो भी आइडिया ड्रॉप करता और हम टूल बॉक्स ला रहे हैं ट्राली नू, मैं क्या अगे आने वाले ब्लॉग्स च तुहानू मैं दसदा की आप चेंजिस किए ट्राली च होर ठीक है, यानी कि दूजे चैनल अपनी ट्राली रेडी है भी एक दो दिन होजू कंप्लीट फिर उनकी शूट कर लाए। फिलहाल अज की वीडियो पहला मैं सवेरे ब्लॉग शुरू करना है, पहला मैं राइड कर लगा ही अलामा चले है, मैं क्या चलो मोटर ब्लॉक करांगे नाले, तो वह भी आइडिया कैंसल हो गया, तो फिर मैं सवेरे पहला ब्लॉग बनाने लगा है, पर फिर मैं सोचा भी की करांगे बोर होंदा सारा दिन, फिर मैं बस एडिटिंग की अज तो पबजी के मैच चलाए ने, उस तो इलावा होर कुछ नहीं किया, ना ही कंप्यूटर चलाया ना ही प्रिंटर चलाया। फिलहाल अज की वीडियो आप करते हैं अपना बाहर का सैटअप चैक करते हैं, क्योंकि वैसे तो मैं ब्लॉग बना लगा ही, फिर मैं बाहर जाके चैक किया, मैं क्या भी अपनी मिट्टी सुक गई है, भी जिहड़ा थां गिला होया सीगा वो सुक गया सारा, यानी कि मिट्टी सुक गई है, तो आपां नाले सैटअप नूं धोने आ, बहुत ज़्यादा बुरा हाल है अपना अपना नहीं भी सैटअप का तो मैं क्या चलो नाले वह धोवांगे अज तो नाले वीडियो बन जूगी, तो इस करके अज आप ये काम करते हैं। ड्रमी बार लै गया छोटा तो उन्हूं चंगी तरह वॉश वगैरह करते हैं, उस तो बाद फिर वह राह वगैरह बनाना है कि नहीं अज, क्योंकि राह रूह का हजे कोई आइडिया साडा प्लैन नहीं गा बनाउण दा, एक बार उन्हूं सैटअप नूं धोने आ, क्योंकि मौसम हुण ठीक है, मीह मूह नहीं आउंदा, तो क्योंकि अगे शूटिंग भी करनी है हुण, तो इस करके मैं क्या हुण तो शुरू करते हैं, तो वहने टोचना टाचना दी वीडियो भी एक दो दिन तक करते हैं शूट, क्योंकि दूजे चैनल से भी टाइम हो गया वीडियो अपलोड करन दा, तकरीबन पांच कु दिन बाद अपलोड कर देना हुण तो पांच कु दिन बाद, तो बाकी चलो वेहने एक बार बाहर चलते हैं, वेहने की कर छोटा तो उत्तर कैमरा वगैरह सैट करते हैं, तो आप धोने अपने सैटअप न, उस तो बाद फिर शाम को पट्ठे तो वढ़ने ही होंगे होर कुछ नहीं, तो वो तो पक्की ड्यूटी है ही है, तो उस तो बाद फिर वेखा वीडियो एंड करांगे आप। फिलहाल हुण इदा है भी जिवें टाइम अपने को अद्धा उह घंटा, उस तो बाद पट्ठे वढ़न का टाइम हो जूगा, तो अद्धे घंटे के आप सारा काम नबेड़ना है। फिलहाल उठते हैं चलते हैं बाहर ठीक है, मौसम वैसे तो अंदर ठंड है, हुण बाहर धुप जाना पऊगा। फिलहाल काम रेडी है, सैटअप का हाल विखाउना मैं तुहानू, वेखो कैमरे ते नहीं कोई ज्यादा खास पता लगता भी उवें दा ही है सेम ही है, पर मैनू पता लगता पिया मिट्टी की सख्त जरूरत है इत्थे होना, तो वह भी करांगे हल बहुत जल्दी। फिलहाल तुहानू मैं कैमरा एंगल चेंज करके विखाउना वा की हालात ने इहदे, आ वेखो एक तो आ सारा एरिया इतने मिट्टी पैण वाली है, ये तो चलो बाद चो वेने रह रू अज नहीं बनाते आप, फिर टाइम कढ़ा क्योंकि पट्ठे वढ़न का टाइम होने वाला, तो आ करते हैं अज आ तुम हाल वेखो की हाल हो सारा रेता ही रेता हो पई है, तो आ सारा अज साफ करा, तो आप मोटर का भी हाल वेख लो की होया पा, तो सारा साफ करते हैं।
ਲਓ ਜੀ, ਫਿਲਹਾਲ ਮਾੜੀ ਸਾਫ ਸਫਾਈ ਕੀਤੀ ਹੈ, ਇੰਨੀ ਚੰਗੀ ਤਰ੍ਹਾਂ ਨਹੀਂ ਕੀਤੀ ਕਿਉਂਕਿ ਨਾ ਦਿੱਕਤ ਆ, ਜਿੰਨਾ ਜ਼ਿਆਦਾ ਪਾਣੀ ਮਾਰਦੇ ਹਾਂ ਥੱਲੋਂ ਮਿੱਟੀ ਹੋਰ ਨਿਕਲੀ ਆ ਰਹੀ ਹੈ, ਠੀਕ ਹੈ, ਥੱਲੇ ਚਿੱਕੜ ਹੋ ਗਿਆ ਅਤੇ ਉਹ ਸਾਰਾ ਅੰਦਰ ਨੂੰ ਜਿਵੇਂ ਸਿਸਟਮ ਜਿਹਾ ਅੰਦਰ ਹੋਈ ਜਾਂਦਾ ਸਾਰਾ। ਮੁੱਕਦੀ ਗੱਲ ਇੱਥੇ ਵੀ ਸਵਾਦ ਵਾਲੀ ਸਫਾਈ ਜੀ ਹੋਈ ਨਹੀਂ ਐਡੀ ਜਿੰਨਾ ਅਸੀਂ ਸੋਚਿਆ ਸੀ, ਉਹਨਾਂ ਸਾਫ਼ ਸਫਾਈ ਜੀ ਉਂਝ ਤਾਂ ਕੱਪੜਾ ਕੁਪੜਾ ਮਾਰ ਕੇ ਪਾਣੀ ਪੂਣੀ ਕੱਢਤਾ, ਜਿੰਨੀ ਪਹਿਲਾਂ ਮਿੱਟੀ ਸੀ ਉਨੀ ਤਾਂ ਨਹੀਂ ਗੀ, ਘੱਟ ਹੈ, ਪਰ ਉਹ ਸਵਾਦ ਵਾਲੀ ਗੱਲ ਨਹੀਂ ਗੀ, ਯਾਨੀ ਕਿ ਉਹ ਨਜ਼ਾਰਾ ਜਾਣੀ ਆਇਆ ਜਿਹੜਾ ਪਹਿਲਾਂ ਸਾਫ ਜਦੋਂ ਨਵਾਂ ਨਵਾਂ ਘਾਹ ਲਾਇਆ ਸੀ। ਹੁਣ ਕੀ ਹੈ, ਪਲੈਨ ਬਣ ਰਿਹਾ ਇੱਕ ਕਾਫੀ ਤਗੜਾ, ਠੀਕ ਹੈ, ਅਤੇ ਮੈਂ ਵੀ ਛੇਤੀ ਕਰਾਂਗੇ ਉਹ ਵੀ। ਸਾਡੇ ਪਲੈਨ ਸੀਗਾ ਕਿ ਆਹ ਸਾਰਾ ਥਾਂ ਜਿੰਨਾ ਵੀ ਹੈ ਆਹ ਏਰੀਆ ਉਤਲਾ ਛੱਤ ਵਾਲਾ, ਇਹ ਸਾਰੇ ਤਾਂ ਪੱਕਾ ਇੱਦਾਂ ਦਾ ਪੱਕਾ ਕਰਵਾਉਂਦੀ ਆ, ਵੇਖੋ ਜਿਵੇਂ ਆਹ ਸਾਈਡ ਪੱਕੀ ਹੈ ਨਾ, ਉਵੇਂ ਆਹ ਸਾਈਡ ਵੀ, ਕਿਉਂਕਿ ਇਹਦੇ ਥੱਲੇ ਜਿਵੇਂ ਛੱਤ ਹੈ ਉਹਦੇ ਉੱਤੇ ਮਿੱਟੀ ਪਾਈ ਹੋਈ ਹੈ, ਅਤੇ ਹੁਣ ਮਿੱਟੀ ਸਾਰੇ ਜਿਵੇਂ ਯੂਜ਼ ਕਰਦੇ ਪਏ ਹਾਂ, ਥਾਂ ਇੱਥੋਂ ਨੰਗਾ ਹੋ ਗਿਆ, ਥੱਲੋਂ ਐਵੇਂ ਆ ਵੀ ਸਲਾਬ ਜਾਂਦੀ, ਜਦੋਂ ਮੀਂਹ ਆਉਂਦਾ ਨਾ ਥੱਲੇ ਸਲਾਬ ਤੁਰ ਜਾਂਦੀ ਹੈ। ਹੁਣ ਇਹਦੇ ਉੱਤੇ ਜੇ ਪੱਕਾ ਹੋਊਗਾ ਮਿੱਟੀ ਜਿਵੇਂ ਇੱਟਾਂ ਉੱਟਾਂ ਲੱਗੀਆਂ ਹੋਣਗੀਆਂ, ਫਿਰ ਥੱਲੇ ਸਲਾਬ ਨਹੀਂ ਜਾਂਦੀ, ਨਾਲੇ ਫਿਰ ਇੱਦਾਂ ਵੀ ਆ ਜਿੰਨੀ ਵੀ ਇਹਦੇ ਉੱਤੇ ਮਿੱਟੀ ਪਈ ਹੈ ਨਾ ਆ ਇਸ ਥਾਂ 'ਤੇ, ਇਹ ਸਾਰੀ ਇੱਕ ਪਾਸੇ ਕਰ ਲਾਂਗੇ ਆਪਾਂ, ਠੀਕ ਹੈ, ਥੱਲੇ ਨਹੀਂ ਸੁੱਟਦੇ, ਸਾਰੀ ਇੱਕ ਪਾਸੇ ਕਰਕੇ ਸਾਰਾ ਥਾਂ ਪੱਕਾ ਹੋ ਜੂਗਾ, ਫਿਰ ਪੂਰਾ ਰੀਝ ਨਾਲ ਆਪਾਂ ਸੈਟਅਪ ਤਿਆਰ ਕਰਾਂਗੇ ਕਿ ਕਿਸ ਥਾਂ 'ਤੇ ਕੀ ਲਾਉਣਾ ਕਿੱਦਾਂ, ਕਿਉਂਕਿ ਥੱਲੇ ਪੱਕਾ ਥਾਂ ਹੋਊਗਾ ਆਪਣੇ ਕੋਲ ਮਿੱਟੀ ਵੀ ਵਾਧੂ ਹੋਊਗੀ, ਜਿਵੇਂ ਆਹ ਸਾਰੀ ਮਿੱਟੀ ਹੋ ਜੂਗੀ ਉੱਥੋਂ ਤੱਕ ਦੀ ਵੀ, ਜਿਵੇਂ ਉੱਧਰ ਸਾਰੀ ਮਿੱਟੀ ਇੱਥੇ ਇੱਕ ਥਾਂ 'ਤੇ ਇਕੱਠੀ ਕਰ ਲਾਂਗੇ, ਉਸ ਤੋਂ ਬਾਅਦ ਫਿਰ ਆਪਦੇ ਹਿਸਾਬ ਨਾਲ ਆਪਾਂ ਸੈਟਅਪ ਤਿਆਰ ਕਰਾਂਗੇ। ਯਾਨੀ ਆਹ ਤਾਂ ਹੁਣ ਇੱਕ ਨੋਰਮਲ ਜੀ, ਇੱਕ ਸਾਈਡ ਮੋਟਰ ਰਹਿੰਦੇ, ਨਾ ਆਪਾਂ ਕੋਈ ਵੀਡੀਓ ਸ਼ੂਟ ਕਰ ਸਕਦੇ ਹਾਂ, ਨਾ ਕੁਛ, ਠੀਕ ਹੈ, ਕਿ ਟਰੈਕਟਰ ਆ ਕੇ ਫੋਟੋ ਖਿੱਚ ਸਕਦੇ ਬਸ, ਨਾ ਇੱਥੇ ਵੱਡਾ ਟਰਾਲਾ ਹੀ ਮੁੜਨਾ ਆਪਣਾ, ਠੀਕ ਹੈ, ਤਾਂ ਇੱਕ ਜਿਵੇਂ ਮੋਟਰ ਬਣਾਈ ਸੀ ਆਪਾਂ, ਅਤੇ ਸਾਰਾ ਕੁਛ ਚੱਕਣਾ ਪਊਗਾ ਆਪਾਂ ਨੂੰ ਬਹੁਤ ਜਲਦੀ। ਬਾਕੀ ਵਹਿੰਦੇ ਹਾਂ ਜਦੋਂ ਵੀ ਇਹ ਕੰਮ ਕੀਤਾ ਜਿਹੜਾ, ਇੱਕ ਵਾਰੀ ਆਹ ਥਾਂ ਪੱਕਾ ਹੋਊਗਾ ਸਾਰਾ, ਫਿਰ ਬਣਾਵਾਂਗੇ, ਉਹ ਵੀ ਸੈਟਅਪ ਐਡਾ ਜ਼ਿਆਦਾ ਉਹ ਨਹੀਂ ਗਾ, ਸਿਰਾ ਨਹੀਂ ਗਾ, ਸਾਰਾ ਦੁਬਾਰੇ ਬਣਾਵਾਂਗੇ, ਯਾਨੀ ਕਿ ਝਰੀ ਚੁਰੀ ਬਣਾਵਾਂਗੇ, ਜੋ ਟਿੱਬੇ ਜਿਵੇਂ ਹੁਣ ਮਿੱਟੀ ਇੰਨੀ ਇੰਨੀ ਉੱਚੀ ਹੋ ਜੂਗੀ, ਠੀਕ ਹੈ, ਟਿੱਬੇ ਬਣ ਜਾਣਗੇ, ਰੇੜ ਬਣ ਜੂਗੀ, ਵੀ ਮਿੱਟੀ ਦੀ ਜ਼ਰੂਰਤ ਹੈ ਮੇਨਲੀ, ਠੀਕ ਹੈ, ਅਤੇ ਮਿੱਟੀ ਬਹੁਤ ਵਧੀਆ ਜਿਹੜੀ ਥੱਲੇ ਇੱਥੇ ਪਈ ਹੋਈ ਹੈ। ਬਾਕੀ ਅੱਗੇ ਵੇਖਾਂਗੇ ਪਲੈਨ ਸਾਰਾ, ਤਾਂ ਇਹਨੂੰ ਹੁਣ ਚੰਗੀ ਤਰ੍ਹਾਂ ਹੀ ਜ਼ਿਆਦਾ ਸਾਫ਼ ਵੀ ਨਹੀਂ ਕੀਤਾ, ਬਸ ਨੋਰਮਲ ਜੀ ਵਾਸ਼ਿੰਗ ਕਰਤੀ ਹੈ। ਹਾਂ, ਅੱਗੇ ਨਾਲ ਤਾਂ ਵਧੀਆ ਹੈ, ਮਿੱਟੀ ਮੁੱਟੀ ਨਿਕਲ ਗਈ ਉੱਤੋਂ ਵਾਲੀ, ਅਤੇ ਬਾਕੀ ਇੰਨਾ ਜ਼ਿਆਦਾ ਸਾਫ਼ ਨਹੀਂ ਹੋਇਆ, ਅਤੇ ਬਾਕੀ ਅੱਗੇ ਵੇਖਾਂਗੇ ਆਉਣ ਵਾਲੇ ਵਲੋਗ 'ਚ, ਤੁਹਾਨੂੰ ਪਤਾ ਲੱਗ ਜੂਗਾ ਕੀ ਅਪਗ੍ਰੇਡ ਕਰਦੇ ਹਾਂ ਆਪਾਂ। ਅਤੇ ਫਿਲਹਾਲ ਹੁਣ ਆਹ ਚੱਕਦਾ ਸਮਾਨ ਸਮੂਨ ਜਿਹਾ ਸਾਰਾ, ਛੋਟਾ ਮੈਂ ਤਾਂ ਨਹੀਂ ਚੱਕਦਾ, ਅਤੇ ਆਪਣਾ ਟਾਈਮ ਹੋ ਗਿਆ ਪੱਠੇ ਵੱਢਣ ਦਾ, ਅਤੇ ਆਪਾਂ ਚੱਲਦੇ ਹਾਂ ਜਾ ਕੇ ਪੱਠੇ ਵੱਢ ਕੇ ਆਉਂਦੇ ਹਾਂ, ਫਿਰ ਮੈਨੇ ਵਲੋਗ ਐਂਡ ਕਰਨਾ ਜਾਂ ਕੀ ਕਰਨਾ ਉਹ ਅੱਗੇ ਪਤਾ ਲੱਗ ਜੂਗਾ ਤੁਹਾਨੂੰ, ਠੀਕ ਹੈ ਜੀ। ਆਹ ਸਟੈਂਡ ਨੂੰ ਉਹ ਸਾਫ਼ ਕਰ ਦੇ, ਕੱਪੜਾ ਮਾਰ ਦੇ, ਮਿੱਟੀ ਲੱਗੀ ਹੋਈ ਆ, ਠੀਕ ਹੈ ਜੀ, ਇਹ ਹੁਣ ਕਰਨਾ ਪੈਣਾ ਸਾਰਾ ਆਪਾਂ ਨੂੰ ਚੇਂਜ। ਬਾਕੀ ਉਹ ਕਹਿੰਦੇ ਨਾ ਵੀ ਜੋ ਵੀ ਹੁੰਦਾ ਚੰਗਾ ਹੀ ਹੁੰਦਾ, ਹੋ ਸਕਦਾ ਅੱਗੇ ਆਪਾਂ ਹੋਰ ਵੀ ਸਿਰਾ ਬਣਾਈਏ, ਠੀਕ ਹੈ, ਜਿਵੇਂ ਸਾਰਾ ਏ ਟੂ ਜੈਡ ਦੁਬਾਰਾ ਤੋਂ ਸ਼ੁਰੂ ਕਰਾਂਗੇ, ਅਤੇ ਮੈਂ ਵੀ ਹੋ ਸਕਦਾ ਸੈਟਅਪ ਹੋਰ ਵੀ ਵਧੀਆ ਬਣੂਗਾ, ਬਾਕੀ ਅੱਗੇ ਪਤਾ ਲੱਗ ਜੂਗਾ ਕੀ ਕਰਦੇ ਹਾਂ। ਅਤੇ ਫਿਲਹਾਲ ਕੱਲ੍ਹ ਜਿਹੜੇ ਦੋ ਪਾਰਸਲ ਆਏ ਸੀ ਨਾ, ਉਹਨਾਂ 'ਚ ਮੈਂ ਤੁਹਾਨੂੰ ਛੇਤੀ ਛੇਤੀ ਦੱਸ ਦੇਣਾ ਕੀ ਚੀਜ਼ਾਂ ਆਈਆਂ ਸੀ। ਇੱਕ ਤਾਂ ਆਪਾਂ ਮੰਗਵਾਈ ਸੀਗੀ ਹੌਟ ਏਅਰ ਗਨ, ਠੀਕ ਹੈ ਜੀ, ਆਹ ਵੇਖੋ, ਇਹ ਆ ਗਰਮ ਹਵਾ ਮਾਰਨ ਵਾਲਾ, ਜਿਵੇਂ ਲੈਮੀਨੇਸ਼ਨ ਨਹੀਂ ਕਰਦੇ ਜਿਹੜੀ ਚੀਜ਼, ਆ ਉਹ ਹੈ, ਠੀਕ ਹੈ, ਹੌਟ ਏਅਰ ਗਨ ਹੈ, ਲਿੰਕ ਇਹਨੂੰ ਦਾ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਤੁਹਾਨੂੰ। ਬਹੁਤ ਜ਼ਿਆਦਾ ਗਰਮ ਹੈ, ਯਾਨੀ ਕਿ ਤੁਸੀਂ ਹਾਈ 'ਤੇ ਜਦੋਂ ਇਹਨੂੰ ਚਲਾਈ ਦੇਣਾ ਵੀ ਕੋਈ ਵੀ ਚੀਜ਼ ਹੈ ਲਾਲ ਕਰ ਦਿੰਦੀ ਹੈ। ਇਹ ਨੋਰਮਲੀ ਮੈਂ ਮੰਗਾਈ ਆਪਣੇ ਪਲਾਸਟਿਕ ਵਾਸਤੇ, ਜਿਵੇਂ ਆਪਾਂ ਪੀ ਵੀ ਸੀ ਪਾਈਪ ਯੂਜ਼ ਕਰਦੇ ਹਾਂ, ਅਤੇ ਕਈ ਵਾਰੀ ਤੁਸੀਂ ਪੁਰਾਣੀਆਂ ਵੀਡੀਓਜ਼ 'ਚ ਵੇਖਿਆ ਉਹ ਮੋਮਬੱਤੀ ਨਾਲ ਲੱਗੇ ਹੋਈਦਾ ਗਰਮ ਕਰਨ ਵਾਸਤੇ, ਇਸ ਕਰਕੇ ਮੈਂ ਆਹ ਮੰਗਾਇਆ। ਇਹ ਤਕਰੀਬਨ 5 ਜਾਂ 10 ਸੈਕਿੰਡ ਲੈਂਦੀ ਚੀਜ਼ ਨੂੰ ਗਰਮ ਕਰਨ 'ਤੇ, ਪਲਾਸਟਿਕ ਤਾਂ ਮੈਂ ਟਰਾਈ ਕੀਤਾ ਸੀ ਉਹਨੂੰ ਤਾਂ ਐਂ ਜਮਾਂ ਹੀ ਪਿਘਲਾ ਹੀ ਦਿੰਦੀ ਹੈ, ਇੰਨਾ ਗਰਮ ਕਰ ਦਿੰਦੀ ਹੈ, ਠੀਕ ਹੈ। ਇਹਦਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ ਤੁਹਾਨੂੰ, ਅਰਾਊਂਡ 1000 ਰੁਪਏ ਦੀ ਹੈ, ਅਤੇ ਕੱਲ੍ਹ ਵਾਲੇ ਪਾਰਸਲ 'ਚ ਇੱਕ ਤਾਂ ਇਹ ਚੀਜ਼ ਸੀਗੀ, ਅਤੇ ਇਹਨੂੰ ਮੈਂ ਕਰਦਾ ਸਾਈਡ 'ਤੇ। ਉਸ ਤੋਂ ਇਲਾਵਾ ਇੱਕ ਹੋਰ ਨਿੱਕਿਆ ਜਿਹਾ ਚੀਜ਼ ਆਈ ਸੀਗੀ, ਉਹ ਆ ਰਿਹਾ ਪਾਰਸਲ, ਇਹਦੇ ਵਿੱਚ ਨੇ ਛੋਟੇ ਛੋਟੇ ਬਟਨ ਔਨ ਓਫ ਵਾਲੇ, ਨਿੱਕੇ ਨਿੱਕੇ ਸਵਿੱਚ ਨੇ ਆਪਣੇ ਟਰੇਟਰਾਂ ਵਾਸਤੇ, ਕਿ ਜੇ ਆਪਾਂ ਅੱਗੇ ਆਪਣੇ ਟਰੇਟਰਾਂ 'ਤੇ LEDs ਵਗੈਰਾ ਲਾਈਆਂ, ਲਾਈਟਾਂ ਲਗਾਈਆਂ, ਅਤੇ ਉਹਨਾਂ ਨੂੰ ਔਨ ਆਫ ਕਰਨ ਲਈ ਛੋਟੇ ਛੋਟੇ ਸਵਿੱਚ ਮੰਗਵਾਏ ਸੀ ਮੈਂ। ਬਾਕੀ ਅੱਗੇ ਆਉਣ ਵਾਲੇ ਵੀਡੀਓਜ਼ ਤੁਹਾਨੂੰ ਮੈਂ ਡਿਟੇਲ 'ਚ ਵਿਖਾ ਦਾਂ, ਹੁਣ ਪਤਾ ਨਹੀਂ ਲੱਗਣਾ ਤੁਹਾਨੂੰ, ਠੀਕ ਹੈ। ਉਸ ਤੋਂ ਇਲਾਵਾ ਜੀ ਹੋਰ ਕੋਈ ਸਮਾਨ ਨਹੀਂ ਆਇਆ, ਬਾਕੀ ਅੱਗੇ ਜਿਵੇਂ ਜਿਵੇਂ ਆਊਗਾ ਸਮਾਨ ਤੁਹਾਨੂੰ ਪਤਾ ਲੱਗਦਾ ਰਹੂਗਾ। ਅੰਦਰ ਦਾ ਵੀ ਥੋੜ੍ਹਾ ਜਿਹਾ ਚੇਂਜ ਕਰਨਾ ਹੈ, ਚੇਂਜ ਮਤਲਬ ਵੀ ਥਾਂ ਹੈ ਨਹੀਂ ਗਾ ਸਮਾਨ ਰੱਖਣ ਵਾਸਤੇ। ਹੁਣ ਜਿਵੇਂ ਆਹ ਨਵਾਂ ਹੋਟ ਏਅਰ ਹੈ, ਹੁਣ ਵੇਖੋ ਮੈਂ ਡੱਬੇ ਉੱਤੇ ਸੁੱਟੀ ਹੋਈ ਹੈ, ਕਿਉਂਕਿ ਇੱਥੇ ਸਮਾਨ ਹੈ ਨਹੀਂ ਗਾ ਆਪਣੇ ਟਰੇਟਰਾਂ ਵਾਲਾ। ਹੁਣ ਜਿਹੜਾ ਪ੍ਰੀ ਟਰੇਟਰ ਹੈ ਉਹ ਵੀ ਤਿਆਰ ਹੋ ਗਿਆ, ਪਰ ਹਜੇ ਇੱਥੇ ਵੇਖੋ ਥਾਂ ਹੀ ਕੋਈ ਨਹੀਂ ਵੀ ਰੱਖਣਾ ਕਿੱਥੇ ਆ। ਅਤੇ ਮੇਰੀ ਸਲਾਹ ਬਣ ਰਹੀ ਹੈ ਕਿ ਇੱਥੇ ਆ ਸਾਰਾ ਜਿਹੜਾ ਥਾਂ ਹੈ ਨਾ, ਇੰਨਾ ਇੰਨਾ ਖਾਲੀ ਜਿਹੜਾ ਪਿਆ ਆ, ਇਹ ਸਾਰਾ ਥਾਂ ਕਵਰ ਕਰਾਂਗੇ ਆਪਾਂ, ਇਹਦੇ ਉੱਤੇ ਪੋਰਸ਼ਨ ਬਣਾਵਾਂਗੇ ਆ ਸਮਾਨ ਰੱਖਣ ਵਾਸਤੇ, ਜਾਂ ਇੱਦਾਂ ਦੀਆਂ ਕੋਈ ਹੋਰ ਅਲਮਾਰੀਆਂ ਟਾਈਪ ਬਣਾਵਾਂਗੇ। ਉਹ ਵੀ ਅੱਗੇ ਆਉਣਾ ਹੋਇਆ ਵਲੋਗਸ ਤੁਹਾਨੂੰ ਪਤਾ ਲੱਗ ਜੂਗਾ, ਥੋੜ੍ਹਾ ਲੋਕਡਾਊਨ ਓਪਨ ਹੁੰਦਾ ਉਸ ਤੋਂ ਬਾਅਦ ਫਿਰ ਸਮਾਨ ਦਾ ਕਰਦੇ ਹਾਂ ਕੋਈ ਹੱਲ।
फिलहाल हुण एक वारी मैं पट्ठे वढ के आउणा वा ते उस तों बाद फिर करदे आपां अगे गल, ठीक है जी। 2000 years later ਹਾਂਜੀ ਲੋ ਜੀ ਆ ਗਏ ਆਪਾਂ ਵਾਪਸ। ਅਗਲੇ ਦਿਨ ਟਾਈਮ ਹੋ ਗਿਆ ਅਰਾਊਂਡ 7 ਵੱਜ ਗਏ ਆ 7 ਤੇ ਕੱਲ ਕੁਛ ਨਹੀਂ ਕੀਤਾ, ਕੋਈ ਕੰਮ ਨਹੀਂ ਸੀਗਾ, ਬਸ ਪਬਜੀ ਖੇਡੀ ਆ ਤੇ ਸੌ ਗਏ। ਸੌ ਵੀ ਕਾਹਦਾ ਗਏ, 12 ਵਜੇ ਸੁੱਤੇ ਸੀਗੇ, ਇਸ ਕਰਕੇ ਹੁਣ ਲੇਟ ਉੱਠਿਆ ਮੈਂ, ਜਸਟ ਹੁਣ ਜੀ ਉੱਠਿਆ ਹੀ ਸੀ ਤੇ ਉੱਠ ਕੇ ਪਰਨਾ ਬੰਨ ਕੇ ਮੈਂ ਕਿਹਾ ਆਪਣੀ ਕੱਲ ਵਾਲੀ ਵੀਡੀਓ ਐਂਡ ਕਰੀਏ ਫਿਰ ਨੈਕਸਟ ਸ਼ੁਰੂ ਕਰਾਂਗੇ। ਅਤੇ ਕੱਲ੍ਹ ਜਿਹੜਾ ਮੈਂ ਕਿਹਾ ਸੀਗਾ ਆਪਾਂ ਸੈਟਅਪ ਸਾਰਾ ਚੇਂਜ ਕਰਾਂਗੇ, ਜਿਵੇਂ ਪਹਿਲਾਂ ਸਾਰਾ ਪੱਟਾਂਗੇ ਫਿਰ ਇੱਟਾਂ ਲਾਵਾਂਗੇ ਉਸ ਤੋਂ ਬਾਅਦ ਫਿਰ ਉਹਨੂੰ ਅਪਗ੍ਰੇਡ ਕਰਾਏ। ਅਤੇ ਉਹ ਮੈਂ ਘਰ ਵਾਰਤਾਲਾਪ ਕੀਤੀ ਸੀ ਉਸ ਮੁੱਦੇ 'ਤੇ ਕਿ ਉਹਦਾ ਕੀ ਕੀਤਾ ਜਾਵੇ, ਅਤੇ ਅਸੀਂ ਇਸ ਨਤੀਜੇ 'ਤੇ ਪਹੁੰਚੇ ਹਾਂ ਕਿ ਫਿਲਹਾਲ ਰੁਕਾਂਗੇ ਉਸ ਕੰਮ 'ਚ ਕਿਉਂਕਿ ਉਹਦੇ 'ਚ ਟਾਈਮ ਕਾਫੀ ਲੱਗ ਜਾਣਾ। ਉਸ ਤੋਂ ਇਲਾਵਾ ਹੋਰ ਵੀ ਕੰਮ ਨੇ ਮਿਸਤਰੀ ਤੋਂ ਕਰਾਉਣ ਵਾਲੇ, ਫਿਰ ਇਕੱਠਾ ਹੀ ਸਾਰਾ ਕੰਮ ਕਰਾਵਾਂਗੇ, ਇਸ ਕਰਕੇ ਉਹ ਚੀਜ਼ ਅਜੇ 6 ਮਹੀਨੇ ਡਿਲੇ ਹੋ ਗਈ ਹੈ। ਅਤੇ ਫਿਲਹਾਲ ਫਿਰ ਹੁਣ ਮੈਂ ਇਹੀ ਗੱਲ ਆਖੀ, ਮੈਂ ਕਿਹਾ ਫਿਰ ਉਹਦਾ ਕੋਈ ਹੱਲ ਤਾਂ ਕਰਨਾ ਹੀ ਪੈਣਾ, ਮਿੱਟੀ ਬਹੁਤ ਘੱਟ ਹੈ ਉੱਥੇ ਅਤੇ ਮੋਮ ਜਾਮਾ ਜਿਹੜਾ ਪਾਇਆ ਹੋਇਆ ਲਿਫਾਫਾ ਹੈ ਉਹਦੇ ਥੱਲੇ ਵੀ ਚਿੱਕੜ ਇਕੱਠਾ ਹੋ ਜਾਂਦਾ, ਅਤੇ ਉਹਦਾ ਵੀ ਇਹੀ ਹੱਲ ਹੈ ਕਿ ਉੱਥੇ ਤਾਂ ਮਿੱਟੀ ਪਾਉਂਦੇ ਹਾਂ ਅੱਧੀ ਕੁ ਟਰਾਲੀ ਲਿਆ ਕੇ, ਅਤੇ ਹੁਣ ਵੇਖੋ ਕਿੱਦਣ ਤੱਕ ਹੁੰਦਾ ਇਹ ਕੰਮ। ਮਿੱਟੀ ਪਾ ਕੇ ਇੱਕ ਤਾਂ ਜਿਵੇਂ ਕਾਫੀ ਜ਼ਿਆਦਾ ਮਿੱਟੀ ਹੋ ਜੂਗੀ, ਅਤੇ ਜਿਹੜਾ ਆਪਣਾ ਨਵਾਂ ਸੈਟਅਪ ਹੈ ਪਰਲਾ ਥਾਂ ਹੈ ਉਹਦੇ 'ਚ ਆਪਾਂ ਮਿੱਟੀ ਦਾ ਢੇਰ ਲਾ ਕੇ ਕੱਲ੍ਹ ਨੂੰ ਝਰੀ ਜਾਂ ਇੱਦਾਂ ਦਾ ਕੁਛ ਵੀ ਬਣਾ ਸਕਦੇ ਹਾਂ, ਅਤੇ ਮਿੱਟੀ ਹੋ ਜੂਗੀ, ਥੋੜ੍ਹੇ ਰਾਹ ਉੱਚੇ ਹੋ ਜਾਣਗੇ, ਪੈਲੀ ਵੀ ਸੈੱਟ ਹੋ ਜੂਗੀ, ਅਤੇ ਉਹ ਸਾਰਾ ਆਪਾਂ ਕਰ ਸਕਦੇ ਹਾਂ ਅੱਗੇ ਜਦੋਂ ਪੱਕਾ ਕਰਾਂਗੇ, ਉਸ ਤੋਂ ਬਾਅਦ ਫਿਰ ਨਵਾਂ ਬਣਾ ਲਾਂਗੇ। ਫਿਲਹਾਲ ਜਿਹਾ ਐਵੇਂ ਹੀ ਰੱਖਾਂਗੇ ਆਪਾਂ 6 ਮਹੀਨੇ, ਅਤੇ ਇਸ ਨਤੀਜੇ 'ਤੇ ਪਹੁੰਚਿਆ ਰਾਤ 'ਤੇ, ਬਾਕੀ ਅੱਗੇ ਵੇਖੋ ਫਿਰ ਸਲਾਹ ਬਦਲਦੀ, ਕੁਛ ਕਹਿ ਨਹੀਂ ਸਕਦੇ। ਪਰ ਫਿਲਹਾਲ ਨਾ ਅੰਦਰ ਦਾ ਆਪਾਂ ਹੱਲ ਕਰਨਾ, ਅੰਦਰ ਦਾ ਜਿਹੜਾ ਪਿਛਲਾ ਪੋਰਸ਼ਨ ਆ ਬੈਕ ਹੈ ਇੱਥੇ ਥਾਂ ਬਣਾਉਣਾ ਸਮਾਨ ਰੱਖਣ ਵਾਸਤੇ, ਕਿਉਂਕਿ ਆਪਣੇ ਜਿਹੜੇ ਰਿਮੋਟ ਨੇ ਉਹ ਬਾਹਰ ਰਹਿੰਦੇ ਨੇ ਅਤੇ ਨਵਾਂ ਨਵਾਂ ਸਮਾਨ ਉਹ ਵੀ ਬਾਹਰ ਰਹਿੰਦਾ, ਉਹਨਾਂ 'ਤੇ ਮਿੱਟੀ ਘੱਟਾ ਬਹੁਤ ਜੰਮਦਾ। ਇੱਥੇ ਬੰਦ ਹੋਣ ਵਾਲਾ ਇੱਕ ਪੋਰਸ਼ਨ ਬਣਾਵਾਂਗੇ ਅੱਡੋ ਅੱਡ ਕੈਬਿਨ, ਕਿ ਇੱਕ 'ਚ ਰਿਮੋਟ ਰੱਖ ਅਤੇ ਇੱਕ 'ਚ ਨਵੇਂ ਆ ਜਿਹੜੇ ਪੁਰਾਣੇ ਟਰੈਕਟਰ ਨੇ ਜਾਂ ਆਪਣਾ ਸਮਾਨ ਇੱਦਾਂ ਦੇ ਟੂਲ ਵਗੈਰਾ ਜਿਵੇਂ ਹੋਟ ਏਅਰ ਗਨ ਹੈ, ਵੀ ਇੱਦਾਂ ਦੀਆਂ ਚੀਜ਼ਾਂ ਰੱਖਣ ਵਾਸਤੇ ਇੱਕ ਬਣਾਉਣਾ ਪੈਣਾ। ਉਹਦਾ ਵੀ ਮੈਂ ਪਤਾ ਕਰਦਾ ਵਾਂ ਕੀ ਪ੍ਰਾਈਜ਼ ਹੈ, ਕਿੰਨੇ ਕੁ ਦਾ ਪਊਗਾ, ਅਤੇ ਜਾਂ ਫਿਰ ਘਰ ਹੀ ਜਗਾੜ ਲਾ ਕੇ ਬਣਾਵਾਂਗੇ ਕੁਛ ਨਾ ਕੁਛ, ਉਹ ਤਾਂ ਕਰਾਂਗੇ। ਅਤੇ ਫਿਲਹਾਲ ਅੱਜ ਦੀ ਵੀਡੀਓ ਇੱਥੇ ਕਰਦਾ ਮੈਂ ਐਂਡ, ਅਤੇ ਪ੍ਰੀਤ ਦੀ ਵੀਡੀਓ ਵੀ ਆਜੂਗੀ, ਜਿੰਨਾ ਕਮੈਂਟ ਸੀਗੇ ਪ੍ਰੀਤ ਦੀ ਵੀਡੀਓ ਮੇ ਬੀ ਅਜੇ 2 ਜਾਂ 3 ਦਿਨ ਲੇਟ ਹੋਊਗੀ, ਕਿਉਂਕਿ ਚੈਨਲ ਦੇ ਫਸਟ ਵੀਡੀਓ ਨੂੰ ਅਜੇ 3 ਦਿਨ ਹੋਏ ਨੇ ਅਤੇ 2 ਦਿਨਾਂ ਬਾਅਦ ਪ੍ਰੀਤ ਦੀ ਵੀਡੀਓ ਆਜੂਗੀ। ਉਸ ਤੋਂ ਇਲਾਵਾ ਟੋਚਣਾ ਦੀ ਵੀਡੀਓ ਵੀ ਸ਼ੂਟ ਕਰਦੇ ਹਾਂ, ਮੇ ਬੀ ਕੱਲ੍ਹ ਸ਼ੂਟ ਕਰਾਂਗੇ ਟੋਚਣਾ ਦੀ ਵੀਡੀਓ, ਅਤੇ ਕੱਲ੍ਹ ਵਾਲੇ ਵਲੋਗ 'ਚ ਆਪਾਂ ਟੋਚਣ ਵਾਲੀ ਵੀਡੀਓ ਸ਼ੂਟ ਕਰਾਂਗੇ। ਕੱਲ੍ਹ ਵਾਲਾ ਮਤਲਬ ਵੀ ਅੱਜ ਇੱਕ ਵਲੋਗ ਹੋਰ ਆਊਗਾ, ਉਸ ਤੋਂ ਅਗਲਾ ਜਿਹੜਾ ਵਲੋਗ ਆਊਗਾ, ਠੀਕ ਹੈ। ਅਤੇ ਅੱਜ ਜਿਵੇਂ ਮੈਂ ਸ਼ੂਟ ਕਰਦਾ ਵਲੋਗ ਐਂਡ ਕਰਦੇ, ਅੱਜ ਹੀ ਆਪਾਂ ਨਵਾਂ ਵਲੋਗ ਸ਼ੁਰੂ ਕਰ ਦੇਣਾ, ਅਤੇ ਉਹਦੇ ਵਿੱਚ ਕੀ ਕਰਾਂਗੇ ਉਹ ਤੁਹਾਨੂੰ ਨਵੇਂ ਵਲੋਗ 'ਚ ਪਤਾ ਲੱਗੂਗਾ। ਅਤੇ ਫਿਲਹਾਲ ਅੱਜ ਦਾ ਵਲੋਗ ਆਪਾਂ ਇੱਥੇ ਆ ਕਰਦੇ ਐਂਡ। ਵੀਡੀਓ ਜਿਹੜੀ ਛੋਟੀ ਜਿਹੀ ਵੀਡੀਓ ਵੀ ਛੋਟੀ ਤਾਂ ਨਹੀਂ, ਕਾਫੀ ਲੰਮੀ ਹੈ, ਪਰ ਕੁਝ ਜ਼ਿਆਦਾ ਖਾਸ ਕੀਤਾ ਨਹੀਂ ਆਪਾਂ। ਮੇਰੀ ਤਾਂ ਸਲਾਹ ਸੀ ਵੀ ਚੰਗੀ ਤਰ੍ਹਾਂ ਸੈਟਅਪ ਸਾਫ਼ ਕਰਾਂਗੇ ਅਤੇ ਹੋਰ ਵੀ ਸੜਕਾਂ ਛੁੜਕਾਂ ਤਿਆਰ ਕਰਾਂਗੇ, ਪਰ ਮਿੱਟੀ ਨਹੀਂ ਸੀਗੀ, ਠੀਕ ਹੈ। ਇਸ ਕਰਕੇ ਮੈਂ ਸੋਚਿਆ ਵੀ ਇਹਦਾ ਕੋਈ ਹੋਰ ਹੱਲ ਕਰਨਾ ਪੈਣਾ, ਅਤੇ ਹੱਲ ਵਗੈਰਾ ਸੋਚਿਆ ਤਾਂ ਆ, ਬਾਕੀ ਵੇਖੋ ਹੁਣ ਅੱਗੇ ਕੀ ਹੁੰਦਾ, ਅਤੇ ਆਉਣ ਵਾਲੇ ਵਲੋਗਸ 'ਚ ਤੁਹਾਨੂੰ ਪਤਾ ਲੱਗਦਾ ਰਹੂਗਾ ਆਪਾਂ ਕੀ ਕੁਛ ਕਰਦੇ ਹਾਂ ਕਿੱਦਾਂ ਕਰਦੇ ਹਾਂ। ਅਤੇ ਕੰਪਿਊਟਰ ਕਿਰਾਇਆ ਵੀ ਮੈਂ ਕਰਦਾ ਸ਼ੁਰੂ ਛੇਤੀ ਵੀ, ਹੁਣ ਟਰਾਲੀ ਦਾ ਕੰਮ ਨਿਬੇੜ ਲਾਂ ਮੈਂ, ਜਿੱਦਾਂ ਦੱਸਿਆ ਸੀ ਕਿ ਇਹਨੇ ਕੋਈ ਵੀਡੀਓ ਨਹੀਂ ਸ਼ੂਟ ਕਰਨੀ ਮੈਂ, ਇਹ ਸਿਰਫ ਆਉਣ ਵਾਲੇ ਵਲੋਗਸ 'ਚ ਤੁਹਾਨੂੰ ਦੱਸ ਦਾਂਗਾ ਟਰਾਲੀ 'ਚ ਕੀ ਕੁਛ ਅਪਡੇਟ ਕੀਤੇ ਛੋਟੇ ਛੋਟੇ। ਅਤੇ ਕੰਪਿਊਟਰ ਕਿਰਾਇਆ ਵੀ ਸ਼ੁਰੂ ਕਰਦਾ ਮੈਂ, ਉਹਦੇ ਵੀ ਟਾਇਰ ਟੂਰ ਵੇਖਣੇ ਪੈਣੇ ਅਜੇ ਕਾਫੀ, ਉਹਦੇ 'ਤੇ ਇੱਕ ਜਿਹੜਾ ਇਹ ਮੇਨ ਬੋਡੀ 'ਤੇ ਪ੍ਰਿੰਟ ਕਰ ਲਈ ਆਪਾਂ, ਪਰ ਉਹਦੇ 'ਤੇ ਅਜੇ ਛੋਟੀ ਛੋਟੀਆਂ ਬਰੀਕੀਆਂ ਬਹੁਤ ਨੇ, ਉਹਦੇ 'ਤੇ ਜੈੱਕ ਵਗੈਰਾ ਕਿਹੜਾ ਲੱਗੂਗਾ ਕਿਉਂਕਿ ਆਪਾਂ ਸਵਰਾਜ ਪਿੱਛੇ ਪਾਉਣਾ ਹੈ, ਅਤੇ ਉਹਦੇ 'ਤੇ ਜਿਹੜਾ ਜੈੱਕ ਲੱਗਣਾ ਉਹ ਸਿਰਫ ਸਵਰਾਜ 'ਤੇ ਕੰਮ ਕਰੂਗਾ, ਹੋਰ ਕਿਸੇ ਟਰੈਕਟਰ 'ਤੇ ਕੰਮ ਨਹੀਂ ਕਰੂਗਾ, ਠੀਕ ਹੈ। ਅਤੇ ਉਹ ਵੀ ਸਾਰਾ ਕੁਛ ਵੇਖਣਾ ਪੈਣਾ, ਵੇਖਣਾ ਮੈਂ ਹੁਣ ਹੌਲੀ ਹੌਲੀ ਕਰਦਾ ਵਾਂ। ਉਸ ਤੋਂ ਇਲਾਵਾ ਪਾਰਸਲ ਵੀ ਨੇ ਕੁਛ, ਅਜੇ ਔਡਰ ਕੀਤੇ ਨੇ ਆਏ ਨਹੀਂ ਗੇ, ਕੁਛ ਆ ਗਏ ਨੇ, ਅਤੇ ਉਹ ਵੀ ਅੱਗੇ ਆਉਣ ਵਾਲੇ ਟਾਈਮ ਤੁਹਾਨੂੰ ਪਤਾ ਲੱਗ ਜੂਗਾ। ਅਜੇ ਸਵਰਾਜ ਦੀ ਬੈਟਰੀ ਵੀ ਬਣਾਉਣੀ, ਨਵੇਂ ਸੈੱਲ ਲਿਆ ਕੇ ਰੱਖੇ ਹੋਏ ਨੇ, ਬੈਟਰੀ ਬਣਾਈ ਨਹੀਂ ਗੀ, ਅਤੇ ਉਹ ਵੀ ਕਰਦਾ ਵਾਂ ਹੌਲੀ ਹੌਲੀ, ਸਾਰਾ ਕੁਛ ਕਰਾਂਗੇ ਅਤੇ ਆ ਜਾਣਗੀਆਂ ਅੱਗੇ ਹੌਲੀ ਹੌਲੀ ਵੀਡੀਓਜ਼ ਆ ਜਾਣਗੀਆਂ ਆਪਣੀਆਂ ਸਾਰੀਆਂ। ਲੋਕਡਾਊਨ ਵੀ ਇੱਕ ਹਿਸਾਬ ਦਾ ਖੁੱਲ੍ਹਿਆ ਹੀ ਹੈ, ਕੋਈ ਚੱਕਰ ਨਹੀਂ ਗਾ, ਬੰਦਾ ਜਾ ਸਕਦਾ ਇਲਾਮਾ ਆਰਾਮ ਨਾਲ, ਅਤੇ ਬਾਕੀ ਵੇਹਨਾ ਕਰਦਾ ਮੈਂ ਪਤਾ ਸਮਾਨ ਦਾ ਵੀ, ਅਤੇ ਉਹਨੇ ਫਿਰ ਤੁਰ ਕੇ ਆਉਂਦੇ ਹਾਂ, ਅਤੇ ਮਿਲਦਾ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ ਜੀ। ਫਿਲਹਾਲ ਆ ਵੀਡੀਓ ਇੱਥੋਂ ਹੀ ਕਰਦੇ ਹਾਂ ਖਤਮ, ਅਤੇ ਬਸ ਫਿਰ ਅਗਲੀ ਵੀਡੀਓ ਮੈਂ ਕਰਦਾ ਹੁਣੇ ਕੋਈ ਸ਼ੁਰੂ, ਅਤੇ ਠੀਕ ਹੈ ਜੀ, ਮਿਲਦੇ ਹਾਂ, ਓਕੇ ਬਾਏ, ਟਾਟਾ।